ਇੱਕ ਵਾਰ ਸਾਰੇ ਦੇਖ ਲਓ ਕਦੇ ਮਿਲ ਲਓ ਨਹੀਂ ਚਵਲੇ ਜਾਈਏ 5 ਸਾਲ ਦਾ ਹੀ ਜਦੋਂ ਇਹਦੀ ਮਾਂ ਮਰ ਗਈ
ਅੱਲਾ ਜਾਣਦਾ ਮੈਂ ਰਾਤਾਂ ਨੂੰ ਉੱਠ ਉੱਠ ਕੇ ਲਾਲਟੈਨ ਦੀ ਬੱਤੀ ਕਦੀ ਉੱਚੀ ਕਰਨੀ ਕਦੀ ਨੀਵੀ ਕਰਨੀ। ਤੁਸੀਂ ਮੈਨੂੰ ਟੈਲੀਫੋਨ ਕਰਦੇ ਕਾਰੀਗਰ ਮੇਰਾ ਬਾਪ ਸੀ। ਦਿਲ ਤੇ ਮੇਰਾ ਕਰਦਾ ਲਾਲਟੈਨ ਦੀ ਬੱਤੀ ਸਮਝ ਕੇ ਤੈਨੂੰ ਖਿੱਚ ਛੱਡਾਂ ਫੜ ਕੇ। ਮੈਨੂੰ ਮੁੰਡਾ ਦੇ ਦਿਓ ਮੇਰਾ ਯਾ 25 ਲੱਖ ਦੇ ਦਿਓ। ਉਹ ਬਾਹਰ ਕੱਢ ਇੱਧਰ ਮਾਰੋ ਕਿ ਬੇੜੇ ਮੂੰ ਤੇਰਾ ਡੰਡ ਵਹਾਉਣ ਦੇ ਆ ਤੇ ਨਾੜਾਂ ਸਿਰ ਦੀਆਂ ਨਿਕਲਣ ਡਈਆਂ। ਥੱਲੇ ਪਾਉ ਲੱਖਾਂ ਖਾਨੇ ਕਿਤੇ ਖੁਦ ਕੋ ਸ਼ੈਤਰ ਚਵਲੇ ਲੋਕੀ ਪਸੀਨੇ ਤੇ ਪੱਪ ਬੰਨਦੇ ਨੇ ਤੂੰ ਧੌਣ ਤੇ ਬੰਨੀ ਫਿਰ ਲਿਆ। ਮੈਨੂੰ ਮੁੰਡਾ ਮੇਰਾ ਦੇ ਦਿਓ। ਓਏ ਮੈਂ ਗੋਲੀ ਮਾਰ ਜਾ ਕੇ ਤੈਨੂੰ। ਗੋਲੀ ਨਾ ਮਾਰੀ ਆ ਨਵੀਂ ਬਣੈਣ ਪਾਈ। ਬਣੈਣ ਵਾਲਾ ਏਰੀਆ ਛੱਡ ਕੇ ਮਾਰ। ਉਹ ਚਵਲੋ ਜਿਜੋ ਮੁੰਡਾ ਮੇਰਾ ਮਗਰ ਲਾ ਲਿਆ। 5 ਸਾਲ ਤਾਂ ਹੀ ਜਦੋਂ ਦੀ ਮਾਂ ਮਰ ਗਈ। ਰਾਤਾਂ ਨੂੰ ਉੱਠ ਉੱਠ ਕੇ ਮੈਂ ਲਾਲਟੈਨ ਦੀ ਬੱਤੀ ਕਦੀ ਉੱਚੀ ਕਰਨੀ ਕਦੀ ਨੀਵੀਂ ਕਰਨੀ। ਉਹਦਾ ਪਤਾ ਕਰ ਉਸੇ ਲਾਲਟੈਨ ਦਾ ਮੁੰਡਾ ਤੇ ਨਹੀਂ। ਤੂੰ ਕਿਉਂ ਰੋਣ ਡਿਆ? ਅਗੇ ਚੌਧਰੀ ਬੰਦਾ ਕਵੇ ਨਾ ਸਾਡੇ ਦੁੱਖ ਚ ਸ਼ਰੀਕ ਹੀ ਨਹੀਂ ਹੋਇਆ। ਥੱਲੇ ਬਹੁਤ ਸ਼ੁਕਰ ਖਾਨੇ ਮੇਰੇ ਕੋਲੋਂ ਮੈਨੂੰ 25 ਲੱਖ ਦੇ ਦਿਓ ਨਹੀਂ ਤਾਂ ਮੈਂ। ਹੋਰ ਤੈਨੂੰ ਕੀ ਨਜ਼ਰ ਆਉਂਦਾ ਹੈ? ਜਿੱਡਾ ਮੂੰਹ ਖਰੇ ਮਸਵਾਕ ਫੜੀ। ਮੈਂ ਸਿਰ ਚ ਗੋਲੀ ਮਾਰ ਕੇ ਤੇਰੀਆਂ ਸਾਰੀਆਂ ਸੋਚਾਂ ਲੀਕ ਕਰ ਦੇਣੀਆਂ ਹੈ। ਮੈਨੂੰ ਅੱਜ ਮੁੰਡਾ ਦੇ ਦਿਓ ਮੇਰਾ। ਉਹ ਬਾਹਰ ਕੱਢੋ ਇਹਨਾਂ ਸਾਰਿਆਂ ਨੂੰ। 25 ਬੁਰਕਾ ਪਾਲੀ ਡਾਲਾ ਵਿਕ ਗਿਆ ਈ। ਛੁੜਾਇਆ ਸੀ ਸਾਨੂੰ ਕਹਿੰਦਾ ਜਾਓ ਯਾਰ ਜਾਓ। ਹੱਦ ਹੋ ਗਈ ਬਾਤ।
ਬੇਵਕੂ ਜੀ ਉੱਥੇ ਪਈਆ ਮੈਂ ਤਿੰਨਾਂ ਛੱਡਾ ਉੱਥੇ ਪਈਆ ਫੜਾ ਮੈਂ ਕੀ ਕੀਤਾ ਤੈਨੂੰ ਦੱਸ ਰਿਹਾ ਮੈਂ ਤੂੰ ਕੀ ਕੀਤਾ ਮੈਂ ਅੱਜ ਛੱਡਣਾ ਨਹੀਂ ਕਿਸੇ ਨੂੰ ਪੰਜ ਸਾਲ ਦਾ ਹੀ ਮੁੰਡਾ ਜਦੋਂ ਦੀ ਮਾਂ ਮਰ ਰਾਤਾਂ ਨੂੰ ਉੱਠ ਉੱਠ ਕੇ ਮੈਂ ਲਾਲ ਟੈਣ ਦੀ ਬੱਤੀ ਕਦੀ ਉੱਚੀ ਬੱਤੀ ਨੂੰ ਨਾ ਵੇਖ ਮੈਨੂੰ ਵੇਖ ਸਾਰੀ ਜ਼ਿੰਦਗੀ ਤੁਸੀਂ ਜਾਗ ਕੇ ਕੱਢ ਦਿੱਤੀ ਬੱਤੀ ਨੀ ਸਹੀ ਕਰਾਈ ਗੋਲੀ ਮਾਰ ਦੇਗਾ ਜੀ ਮੈਂ ਤੁਹਾਨੂੰ ਸਾਰਿਆਂ ਨੂੰ ਚੌਰੀ ਸਾਹਿਬ ਇਸ ਨਾਲ ਬੁਰਾ ਲੱਗੇ ਇਹਦੇ ਚ ਬੁਰਾ ਲੱਗਣ ਵਾਲੀ ਕਿਹੜੀ ਗੱਲ ਮੈਨੂੰ ਵੱਜ ਕੇ ਮੇਰੇ ਚੋਂ ਨਿਕਲ ਕੇ ਇਹਨੂੰ ਵੱਜੇ ਮੇਰੇ ਕੋਲ ਛੇਤਰ ਨਾ ਖਾ ਲੈਣਾ ਰੋਵੇ ਐਕਟਰ ਬਣਨ ਨੂੰ ਉੱਧਰ ਵੇਖ ਅਮਾਨਤ ਚੰਨ ਬੰਦਾ ਤੈਨੂੰ ਕੁਝ ਨਾ ਕਵੇ ਉਹਨੂੰ ਫੜ ਕੇ ਲੰਮਿਆਂ ਪਾਲੇ ਜਿੰਨੇ ਚੰਨ ਚਾੜੇ ਆ ਇੱਧਰ ਵੇਖ ਅਵਤਾਰ ਠਾਕਰ ਉਹ ਚਵਲੇ ਜੀਏ ਠਾਕਰ ਕੋਲ ਤੇਰੇ ਨਾਲ ਤਗੜੀ ਤਲਵਾਰ ਹੁੰਦੀ ਹੈ ਇੱਧਰ ਤੇ ਵੇਖ ਉਹ ਤੇਰੇ ਕੋਲ ਟਿੰਡ ਕਰਾਉਣ ਦੇ ਬਹੁਤੇ ਪੈਸੇ ਲੈ ਲੈਂਦੇ ਨੇ ਤੂੰ ਅਦਾਸ ਹੈ ਅਕਰਮ ਅਦਾਸ ਨਹੀਂ ਜੀ ਪਹਿਲਾਂ ਤਾਂ ਮੇਰਾ ਨਾਮ ਅਕਸ਼ੇ ਸੀ ਓਏ ਅਕਸ਼ੇ ਉਹ ਤੇਰੇ ਵਰਗੇ ਮੁੰਡੇ ਸਾਡੇ ਪਿੰਡ ਰਕਸ਼ੇ ਚਲਾਉਂਦੇ ਨੇ ਮਾੜੀ ਜੀ ਅੱਜ ਛੱਡਣਾ ਕਿਹ ਮੈਂ ਕੁਛ ਨਹੀਂ ਪਕਾਇਆ ਕਿੱਥੋਂ ਖਵਾਵਾਂ ਤੁਹਾਨੂੰ ਕਿੱਥੋਂ ਖਵਾਵਾਂ ਮਸ਼ੀਨ ਮੈਂ ਨਾਲ ਲਿਆਂਦੀ
ਪੁੱਛ ਲਿਆ ਬਾਬਾ ਡਾਂਗ ਲਾਇਆ ਉਹ ਖਲੋਤਾ ਸੀ ਡਾਲਾ ਚੱਲ ਮਾਰ ਮੈਂ ਕੀ ਕੀਤਾ ਜੀ।